देह दरस नानक बलिहारी जीवड़ा बल बल जीवा अमृत बाणी हर हर तेरी सुन सुन होवे परमगत मेरी। भाई गुणनीत सिंह जी परिवार अते जथे सहित सतगुरों की पावन बाणी के कीर्तन द्वारा निहाल कर रहे सन। अज का यह महान पुरब श्री ग्रंथ साहिब पातशाह जी का सचखंड श्री हरिमंदर साहब जी विखे पहली बार प्रकाश करन दा जो महान पुरब पंजवें गुरु नानक सतगुरु श्री गुरु अर्जन देव पातशाह जी जी महान उपराला करके साडे मनुखता दे उत्ते महान परउपकार करदे आ। गुरद्वारा श्री रामसर साहब के महान इतिहासक तरानीक थान दे उत्ते समूह गुरु साहिबाना दी भगतां दी बाणी नूं संग्रह करके एक महान ग्रंथ का रचना की और भादरो सुदी एकम वाले दिन उस महान ग्रंथ का श्री गुरु अर्जन देव पातशाह जी ने स गुरद्वारा श्री रामसर साहब तो सवेरे अमृत वेले नगर कीर्तन रूपी संगतां गुरबाणी का जाप कर दियां सचखंड श्री हरिमंदर साहब जी विखे पुज के और उस वेले बाबा बोडा साहब जी ब्रह्म ज्ञानी महापुरशां नूं सतगुरों के दरबार में सतगुरों की पातशाह जी की जू हजूरी भी जुड़ के हुक्मनाम लैन वास्ते आदेश दिता और पातशाह जी का हुक्मनामा पहला हुक्मनामा जो सूई राग विच संतां के कारज आप खलोया हर कम करावन आया राम धरत सुहावी ताल सुहावा विच अमृत जल छाया राम। वो महान पुरब नूं मनाउण वास्ते श्रोमणी गुरद्वारा प्रबंधक कमेटी श्री दरबार साहब अते तुहाडी ये नमाणी जी संस्था शब्द कीर्तन नाम सिमरन सतसंग जो आप गुरु की संगतां दे हार्दिक प्यार ते सहयोग सदका पिछले कई सालों तो सतगुरु आप कृपा करके सेवा लै रहे ने। विशेष तौर पर साडी हमेशा इच्छा हुंदी है कि सतगुरां ने सचखंड श्री हरिमंदर साहब विखे पहली बार जदों प्रकाश किया तो उस वेले बाबा बोडा साहब जी ने मुख ग्रंथी स्थापना किया। साडे मन की भावना भी यही होंदी है कि जदों एक गुरमत समागमां की लड़ी जीवन युग समागम की लड़ी नूं प्रारंभ करिए तो उन्होंने समागमां की आरंभता भी सचखंड श्री हरिमंदर साहब जी मुख ग्रंथी साहब जी आप समागम विच पुज के संगतां दे प्रति अपना प्यार बख्शिश करदियां गुरमत विचारों दे नाल करदियां जीवन जुगत समागम दे ना गुरमत समागमां दी प्रारंभता करन तो बहुत खुशी है। अज दे समागम विच साडे परम सत्कारयोग सिंह साहब ज्ञानी जगतार सिंह जी मुख ग्रंथी सचखंड श्री हरिमंदर साहब जी जिहड़ा हमेशा ही अपना अदुत्ती प्यार इन्हां नमाणे जे सेवकां नूं बख्शिश करदे हन अज भी दासियां दी बेनती नूं प्रवान करदे हां इस माता कौलां जी मिशन अस्पताल के पहले आरंभक समागम से सिंह साहब जी ने पुज के जिथे आप संगतां दे दीदार किए हैं उत्थे दासियां नूं नवाजिया है तो मैं इन्हां दा हार्दिक तौर पर सिंह साहब जी का धन्यवाद करता हुआ इन्हां दे सत्कार वास्ते मैं आप जी संगतां विच बेनती जकारे वास्ते बेनती करांगा जी। फिर सत सिंह साहब जी अज दे इस महान पुरब प्रति आप जी दे नाल गुरमत विचारां दी सांझ पाउणगे। बोले सोनेहार डिठे सबे थाव नहीं तू जेहया बदो पुरख बिदाते ता तू सोहया वस्ती सगन अपार अनूप रामदासपुर हर हा नानक कस मल जाए नाए रामदास सर। सत्कारयोग सिंह साहब ज्ञानी जगतार सिंह जी मुख ग्रंथी सचखंड श्री हरिमंदर साहब जी। वाहे गुरु जी तुर के बाणी आई तिन सगली चिंत मिटाई बाणी गुरु गुरु है बाणी विच बाणी अमृत सारे गुरबाणी कह सेवक जन मान
परतख गुरु निस्तारे गुरबाणी कह सेवक जन मान परतख गुरु निस्तारे परम सन्मान योग सतगुरु साहेब श्री गुरु ग्रंथ साहेब जी दी पावन पवित्र हजूरी विखे सुभाए मान गुरु रूप गुरु खालसा साध संगत जी प्यार सहत फतेह दी सांझ करिए सारे माई भाई गज के आखो जी वाहेगुरु जी का खालसा वाहेगुरु जी की फतेह। सतगुरु जी ने अपार कृपा बख्शिश रहमत कीती है हर साल दी तरह नाम सिमरन शब्द कीर्तन नाम सिमरन सत्संग श्री अमृतसर साहब जी वल्लों श्रोमणी गुरुद्वारा प्रबंधक कमेटी श्री दरबार साहब जी दे सहयोग नाल सतगुरु गुरु ग्रंथ साहब जी दा पहला प्रकाश गुरपुरब मनाउण वास्ते लड़ीवार जीवन जुगत समागमां दी आरंभता हुई है। संगत जी जिवें भाई दविंदर सिंह जी आप जिया दर्शा रहे सी कि सतगुरां ने भाई गुरदास जी नू लखारी ला के जो सतगुरां ने बाणी एकत्र कीती सी वो एक सरूप दे अंदर सतगुरां ने अंकित करवाई है। ਅਤੇ ਭਾਦਰੋਂ ਸੁਦੀ ਏਕਮ ਸੰਮਤ 1661 ਬਿਕਰਮੀ ਨੂੰ ਸੰਨ 1604 ਈਸਵੀ ਨੂੰ ਸਤਿਗੁਰੂ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹਿਲਾ ਪ੍ਰਕਾਸ਼ ਕਰਵਾਇਆ। ਸੰਗਤ ਜੀ ਜਿੱਥੇ ਹਜ਼ੂਰ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਰਵਾਇਆ ਉੱਥੇ ਜੋ ਗ੍ਰੰਥੀ ਦੀ ਪ੍ਰਥਾ ਸੀ ਸਤਿਗੁਰਾਂ ਨੇ ਗ੍ਰੰਥੀ ਦੀ ਪ੍ਰਥਾ ਵੀ ਨਾਲ ਆਰੰਭ ਕੀਤੀ ਹੈ। ਬ੍ਰਹਮ ਗਿਆਨੀ ਨਾਮ ਦੇ ਰਸੀਏ ਮਹਾਨ ਵਿਦਵਾਨ ਤਤ ਬੇਤਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੰਗਤ ਜੀ ਇਸ ਸੇਵਾ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਲਾਉਣਾ ਕੀਤਾ ਹੈ। ਸਤਿਗੁਰਾਂ ਦੀ ਪਵਿੱਤਰ ਬਾਣੀ ਵਿੱਚੋਂ ਹੀ ਅੱਜ ਦਾ ਜੋ ਵਿਸ਼ਾ ਗੁਰਮੁਖਾਂ ਪਿਆਰਿਆਂ ਨੇ ਰੱਖਿਆ ਹੈ ਰਾਗ ਬਿਹਾਗੜੇ ਵਿੱਚੋਂ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ। ਸੋ ਇਸ ਪਾਵਨ ਸ਼ਬਦ ਦੀ ਤੀਸਰੀ ਪੌੜੀ ਤੀਸਰਾ ਬੰਦ ਹੈ ਔਰ ਸਤਿਗੁਰੂ ਜੀ ਨੇ ਬੜੀ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਸੰਗਤ ਜੀ ਆਪ ਜੀਆਂ ਨੇ ਇਹ ਪਾਵਨ ਸ੍ਰੀ ਹੁਕਮਨਾਮਾ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਵੀ ਸਰਵਣ ਕੀਤਾ ਹੈ।
ਇਹ ਜਿਹੜਾ ਵਿਸ਼ਾ ਹੈ ਨਾ, ਸੁਣ ਵਡਭਾਗੀਆ ਹਰ ਅੰਮ੍ਰਿਤ ਬਾਣੀ ਰਾਮ। ਅੱਜ ਦਾ ਹੁਕਮਨਾਮਾ ਵੀ ਬਿਹਾਗੜੇ ਰਾਗ ਦਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ ਅਤੇ ਸੰਗਤ ਜੀ ਇਹ ਹੁਕਮਨਾਮੇ ਦੀ ਤੀਸਰੀ ਪੌੜੀ ਹੈ, ਤੀਸਰਾ ਬੰਦ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਸਰਵਣ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ ਅਤੇ ਇਸ ਪਦ ਦੇ ਅੰਦਰ ਜਿੱਥੇ ਗੁਰਬਾਣੀ ਸਰਵਣ ਕਰਨ ਦਾ ਉਪਦੇਸ਼ ਦਿੱਤਾ ਹੈ, ਉੱਥੇ ਨਾਲ ਅਖੀਰਲੀ ਪੰਕਤੀ ਵਿੱਚ ਹਜ਼ੂਰ ਨੇ ਬਾਣੀ ਗਾਇਣ ਕਰਨ ਦਾ ਵੀ ਹੁਕਮ ਕੀਤਾ। ਸੰਗਤ ਜੀ, ਅੱਜ ਦੇ ਇਸ ਪਾਵਨ ਪਦ ਦੇ ਅੰਦਰ ਦੋ ਵਿਸ਼ੇ ਹਨ, ਸੁਣ ਵਡਭਾਗੀਆ ਹਰ ਅੰਮ੍ਰਿਤ ਬਾਣੀ ਰਾਮ, ਜਿਨ ਕਉ ਕਰਮ ਲਿਖੀ ਤਿਸ ਰਿਹਾ ਸਮਾਣੀ ਰਾਮ, ਅਕਤ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ। ਅੰਮ੍ਰਿਤੀਆ ਫਿਰ ਨਾ ਮੂਆ, ਕਲ ਕਲੇਸਾ ਸਭ ਹਰੇ। ਸਤਿਗੁਰੂ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ, ਸਰਨ ਪਾਈ ਤਜ ਨਾ ਜਾਈ। ਸੰਗਤ ਜੀ, ਇਹ ਪਾਵਨ ਸ਼ਬਦ ਦੀ ਆਖਰੀ ਪੰਕਤੀ ਹੈ, ਬਿਣਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ। ਜਿੱਥੇ ਸਤਿਗੁਰਾਂ ਨੇ ਗੁਰਬਾਣੀ ਬਾਣੀ ਸਰਵਣ ਕਰਨ ਦਾ ਉਪਦੇਸ਼ ਦਿੱਤਾ ਹੈ ਨਾ, ਉੱਥੇ ਨਾਲ ਹਜ਼ੂਰ ਨੇ ਜ਼ਿਕਰ ਕੀਤਾ ਵੀ ਇਹ ਬਾਣੀ ਉਹਨਾਂ ਪ੍ਰਾਣੀਆਂ ਦੇ ਹਿਰਦੇ ਵਿੱਚ ਵੱਸ ਜਾਂਦੀ ਹੈ ਜਿਨ੍ਹਾਂ ਦੇ ਕਰਮਾਂ ਵਿੱਚ ਧੁਰੋਂ ਹੀ ਪਰਮੇਸ਼ਰ ਨੇ ਲਿਖੀ ਹੋਈ ਹੈ। ਸੰਗਤ ਜੀ, ਜਦੋਂ ਹਜ਼ੂਰ ਨੇ ਸਰੂਪ ਦੀ ਸੰਪੂਰਨਤਾ ਕੀਤੀ ਅਤੇ ਫਿਰ ਇਤਿਹਾਸ ਨੇ ਜ਼ਿਕਰ ਕੀਤਾ, ਹਜ਼ੂਰ ਸਾਰੀ ਰਾਤ, ਗੁਰੂ ਅਰਜਨ ਦੇਵ ਜੀ ਮਹਾਰਾਜ ਸਾਰੀ ਰਾਤ ਸੋਚਦੇ ਰਹੇ, ਵਿਚਾਰਦੇ ਰਹੇ, ਟਹਿਲ ਗ੍ਰੰਥ ਕੀ ਕੌਣ ਸੋ ਧਰੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਉਦੋਂ ਪੋਥੀ ਸਾਹਿਬ ਜਾਂ ਗ੍ਰੰਥ ਸਾਹਿਬ ਕਿਹਾ ਜਾਂਦਾ ਸੀ। ਹਜ਼ੂਰ ਨੇ ਵਿਚਾਰਿਆ ਵੀ ਗ੍ਰੰਥ ਸਾਹਿਬ ਜੀ ਦੀ ਸੇਵਾ ਕੌਣ ਕਰੇ, ਕਿਉਂਕਿ ਬੇਦੀ ਤੇਹਣ ਭੱਲੇ ਬੰਸ, ਸੋਢੀ ਜੋ ਕੁਲ ਕੇ ਅਵਤੰਸ, ਤਿੰਨ ਕੋ ਨਿਜ ਕੁਲ ਕੋ ਹੰਕਾਰਾ, ਕਰ ਨਾ ਸਕੇ ਗੋ ਸੇਵ ਉਦਾਰਾ। ਮਹਾਰਾਜ ਸਾਹਿਬ ਜੀ ਨੇ ਇਹਨਾਂ ਸਾਰਿਆਂ ਵੱਲੇ ਹੀ ਝਾਤੀ ਪਾਈ, ਬੇਦੀਆਂ ਵੱਲੇ ਵੀ ਵੇਖਿਆ ਵੀ ਕੋਈ ਬੇਦੀਆਂ ਵਿੱਚੋਂ ਬੰਦਾ ਸੇਵਾ ਕਰਨ ਵਾਲਾ ਹੋਵੇ। ਫਿਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਸ਼ ਬੰਸ਼ ਵੱਲੇ ਵੀ ਵੇਖਿਆ। ਫਿਰ ਸੰਗਤ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਅੰਸ਼ ਬੰਸ਼ ਵੱਲੇ ਵੀ ਵੇਖਿਆ, ਸੋਢੀਆਂ ਵੱਲੇ ਵੀ ਵੇਖਿਆ। ਫਿਰ ਹਜ਼ੂਰ ਨੇ ਵਿਚਾਰਿਆ ਵੀ ਇਹਨਾਂ ਨੂੰ ਆਪਣੀ ਨਿੱਜ ਕੁਲ ਦਾ ਹੰਕਾਰ ਹੋਵੇਗਾ, ਕਿਉਂਕਿ ਇਹਨਾਂ ਨੇ ਕਹਿਣਾ ਵੀ ਅਸੀਂ ਗੁਰੂ ਨਾਨਕ ਦੀ ਔਲਾਦ ਹਾਂ, ਅਸੀਂ ਗੁਰੂ ਨਾਨਕ ਦੀ ਅੰਸ਼ ਬੰਸ਼ ਵਿੱਚੋਂ ਹਾਂ। ਤੇਹਣ ਕਹਿਣਗੇ ਅਸੀਂ ਗੁਰੂ ਅੰਗਦ ਦੇਵ ਜੀ ਦੀ ਅੰਸ਼ ਬੰਸ਼ ਵਿੱਚੋਂ ਹਾਂ, ਭੱਲੇ ਕਹਿਣਗੇ ਅਸੀਂ ਗੁਰੂ ਅਮਰਦਾਸ ਜੀ ਦੀ ਅੰਸ਼ ਬੰਸ਼ ਵਿੱਚੋਂ ਹਾਂ। ਇਹੋ ਇਹ ਆਪਣੀ ਆਪਣੀ ਕੁਲ ਦਾ ਹੰਕਾਰ ਕਰਨਗੇ, ਹੰਕਾਰ ਕਰਕੇ ਅਤੇ ਇਹ ਗੁਰੂ ਸਾਹਿਬ ਜੀ ਦੀ ਸ੍ਰੇਸ਼ਟ ਸੇਵਾ ਨਹੀਂ ਕਰ ਸਕਣਗੇ। ਫਿਰ ਹਜ਼ੂਰ ਨੇ ਸਿੱਖਾਂ ਵੱਲੇ ਨਿਗਾਹ ਮਾਰੀ ਅਤੇ ਸੰਗਤ ਜੀ, ਨਿਗਾਹ ਚੱਲਦੀ ਚੱਲਦੀ ਉਸ ਗੁਰਮੁਖ ਪਿਆਰੇ 'ਤੇ ਜਾ ਟਿਕੀ ਜਿਹਦੇ ਬਾਰੇ ਭਾਈ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਹੈ, ਅਸ ਸੇਵਾ ਵਿੱਚ ਬੁੱਢਾ ਪ੍ਰਵੀਨ, ਗੁਰੂ ਨਾਨਕ ਕੋ ਦਰਸ਼ਨ ਕੀਨ। ਪਾਤਸ਼ਾਹ ਕਹਿਣ ਲੱਗੇ
ਵੀ ਇਸ ਗ੍ਰੰਥ ਸਾਹਿਬ ਜੀ ਦੀ ਪੋਥੀ ਸਾਹਿਬ ਜੀ ਦੀ ਸੇਵਾ ਕਰਨ ਨੂੰ ਚਤੁਰ ਸਿਆਣੇ ਵਿਦਵਾਨ ਹਨ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਹਨ। ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤਾ ਸੀ, ਬੁੱਢਿਆ ਤੈਨੂੰ ਅੱਖੋਂ ਓਹਲੇ ਨਾ ਕਰ ਸਾਂ, ਭਾਵੇਂ ਗੁਰਤਾ ਗੱਦੀ ਗੁਰੂ ਅੰਗਦ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਪਰ ਹਜ਼ੂਰ ਨੇ ਕਿਹਾ ਸੀ ਮੈਂ ਤੁਹਾਨੂੰ ਆਪਣੀਆਂ ਅੱਖਾਂ ਤੋਂ ਕਦੇ ਓਹਲੇ ਨਹੀਂ ਕਰਾਂਗਾ। ਏਡੀ ਵੱਡੀ ਬਖਸ਼ਿਸ਼ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ 'ਤੇ ਕੀਤੀ। ਅਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਪਹਿਲੀ ਵਾਰ ਮਿਲਾਪ ਹੋਇਆ ਅਤੇ ਬਾਬਾ ਜੀ ਨੇ ਕਿਹਾ ਸੀ ਮਹਾਰਾਜ ਮੈਨੂੰ ਮੁਕਤੀ ਦੇ ਦਿਓ, ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਤੇਰੀ ਉਮਰ ਬੜੀ ਛੋਟੀ ਹੈ, ਗੱਲਾਂ ਤੂੰ ਬੁੱਢਿਆਂ ਵਰਗੀਆਂ ਕਰਦਾ ਹੈ। ਸੰਗਤ ਜੀ, ਉਦੋਂ ਵੀ ਬਚਨ ਕੀਤਾ ਸੀ, ਕਹਿਣ ਲੱਗੇ ਅਸੀਂ ਚੌਥੇ ਜਾਮੇ ਵਿੱਚ ਆਵਾਂਗੇ ਅਤੇ ਚੌਥੇ ਜਾਮੇ ਵਿੱਚ ਆ ਕੇ ਤੈਨੂੰ ਮੁਕਤੀ ਦਿਆਂਗੇ। ਡਾਕਟਰ ਭਾਈ ਵੀਰ ਸਿੰਘ ਜੀ ਨੇ ਸੰਗਤ ਜੀ ਚਮਤਕਾਰ ਦੇ ਅੰਦਰ ਜ਼ਿਕਰ ਕੀਤਾ, ਅਸ਼ਟ ਗੁਰ ਚਮਤਕਾਰ ਦੇ ਵਿੱਚ, ਕਿ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਚੌਥੇ ਜਾਮੇ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਆਏ ਅਤੇ ਹਜ਼ੂਰ ਨੇ ਫਿਰ ਇਹ ਕਿਰਪਾ ਕੀਤੀ, ਜਿਹੜੀ ਬ੍ਰਹਮ ਗਿਆਨ ਦੀ ਦਾਤ ਹੈ ਨਾ, ਇਹ ਬਾਬਾ ਜੀ ਨੂੰ ਗੁਰੂ ਰਾਮਦਾਸ ਜੀ ਤੋਂ ਪ੍ਰਾਪਤ ਹੋਈ। ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਦੇ ਕਰਮ ਚੰਗੇ ਨੇ, ਜਿਨ੍ਹਾਂ ਦੇ ਭਾਗ ਚੰਗੇ ਨੇ, ਜਿਨ੍ਹਾਂ ਦੇ ਮਸਤਕ ਵਿੱਚ ਧੁਰੋਂ ਹੀ ਪਰਮੇਸ਼ਰ ਨੇ ਲਿਖਿਆ ਹੈ ਨਾ, ਸੰਗਤ ਜੀ ਉਹਨਾਂ ਦੇ ਹਿਰਦੇ ਵਿੱਚ ਇਹ ਬਾਣੀ ਵੱਸਦੀ ਹੈ। ਜਿਵੇਂ ਆਪਾਂ ਕਈ ਵਾਰ ਸਰਵਣ ਕਰਦੇ ਹਾਂ ਕਿ ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ ਵਿੱਚ ਹੀ ਟਿਕਦਾ ਹੈ, ਆਮ ਭਾਂਡਿਆਂ ਦੇ ਵਿੱਚ ਸ਼ੇਰਨੀ ਦਾ ਦੁੱਧ ਨਹੀਂ ਟਿਕਦਾ ਸੰਗਤ ਜੀ। ਔਰ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਨੇ ਇਸ ਗੱਲ ਦੀ ਪਰਖ ਵੀ ਕੀਤੀ, ਉਹਨਾਂ ਨੂੰ ਸ਼ੇਰਨੀ ਦੇ ਦੁੱਧ ਦੀ ਲੋੜ ਪਈ। ਔਰ ਜਦੋਂ ਉਹ ਦੁੱਧ ਲੈਣ ਵਾਸਤੇ ਗਏ ਤਾਂ ਉਹਨਾਂ ਨੇ ਕਹਿ ਦਿੱਤਾ, ਕਹਿਣ ਲੱਗੇ ਜੀ ਸੋਨੇ ਦਾ ਬਰਤਨ ਚਾਹੀਦਾ ਸ਼ੇਰਨੀ ਦਾ ਦੁੱਧ ਚੋਣ ਵਾਸਤੇ। ਇਸੇ ਤਰ੍ਹਾਂ ਜਿਹੜੀ ਗੁਰੂ ਕੀ ਬਾਣੀ ਹੈ ਨਾ ਜੀ, ਇਹ ਵੀ ਉਸ ਹਿਰਦੇ ਵਿੱਚ ਵੱਸਦੀ ਹੈ ਜਿਹਦੇ 'ਤੇ ਵਾਹਿਗੁਰੂ ਦੀ ਕਿਰਪਾ ਹੋਵੇ। ਸੁਣ ਵੱਡ ਭਾਗੀ ਆ ਹਰ ਅੰਮ੍ਰਿਤ ਬਾਣੀ ਰਾਮ, ਹੇ ਭਾਈ ਹਰੀ ਪਰਮੇਸ਼ਰ ਪ੍ਰਭੂ ਦੀ ਅੰਮ੍ਰਿਤ ਵਰਗੀ ਮਿੱਠੀ ਬਾਣੀ ਸਰਵਣ ਕਰਨਾ ਕਰ। ਔਰ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਸਰਵਣ ਕਰਨ ਦਾ ਬਹੁਤ ਵੱਡਾ ਮਹਾਤਮ ਵੀ ਗੁਰਬਾਣੀ ਵਿੱਚ ਦਰਸਾਇਆ। ਸੰਗਤ ਜੀ, ਹਜ਼ੂਰ ਕਹਿੰਦੇ ਨੇ ਕੋਟ ਕੋਟ ਪੁੰਨ ਫਲਾ ਸੁਣ ਬਾਣੀ। ਸਤਿਗੁਰੂ ਜੀ ਕਹਿੰਦੇ ਬਾਣੀ ਸਰਵਣ ਕਰਨ ਦੇ ਨਾਲ ਇੱਕ ਨਹੀਂ ਦੋ ਨਹੀਂ ਕਰੋੜਾਂ ਫਲਾਂ ਦਾ ਪੁੰਨ ਜਿਹੜਾ ਉਹ ਪ੍ਰਾਪਤ ਹੁੰਦਾ। ਸੰਗਤ ਜੀ, ਕੋਈ ਇੱਕ ਦਾਨ ਕਰੇ ਅਤੇ ਉਹ ਇੱਛਾ ਰੱਖਦਾ ਵੀ ਮੈਨੂੰ ਇਹਦਾ ਇੰਨਾ ਫਲ ਪ੍ਰਾਪਤ ਹੋਵੇ, ਅਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਬਾਣੀ ਸਰਵਣ ਕਰਦਾ ਨਾ ਉਹਨੂੰ ਇੱਕ ਨਹੀਂ ਕਰੋੜਾਂ ਹੀ ਪੁੰਨਾਂ ਦਾ ਫਲ ਪ੍ਰਾਪਤ ਹੋ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਨੇ ਵਾਰ ਵਾਰ ਗੁਰਬਾਣੀ ਦੇ ਵਿੱਚ ਦਰਸਾਇਆ ਹੈ ਗੁਰਬਾਣੀ ਸਰਵਣ ਕਰਨੀ ਔਰ ਗੁਰੂ ਕੀ ਬਾਣੀ ਪੜ੍ਹਨੀ ਅਤੇ ਗਾਇਨ ਕਰਨੀ। ਜਿਵੇਂ ਸਤਿਗੁਰੂ ਜੀ ਦਾ ਫਰਮਾਨ ਹੈ, ਹਜ਼ੂਰ ਕਹਿੰਦੇ ਨੇ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰਨਾਉ, ਨੇਤਰੀ ਸਤਿਗੁਰ ਪੇਖਣਾ
ਸਰਵਣੀ ਸੁਣਨਾ ਗੁਰਨਾਮ। ਸੰਗਤ ਜੀ, ਕੰਨਾਂ ਨਾਲ ਵਾਹਿਗੁਰੂ ਦਾ ਨਾਮ ਅਥਵਾ ਬਾਣੀ ਸਰਵਣ ਕਰਨੀ ਔਰ ਰਸਨਾ ਦੇ ਨਾਲ ਉਸ ਵਾਹਿਗੁਰੂ ਨੂੰ ਚੇਤੇ ਕਰਨਾ, ਹਿਰਦੇ ਵਿੱਚ ਉਹਨੂੰ ਧਿਆਉਣਾ, ਕਿਉਂਕਿ ਚਾਰ ਪ੍ਰਕਾਰ ਦੀ ਬਾਣੀ ਵਿਦਵਾਨਾਂ ਨੇ ਕਥਨ ਕੀਤੀ ਹੈ, ਪਰਾ, ਪਸੰਤੀ, ਮਧਵਾ ਅਤੇ ਬੈਖਰੀ। ਇਹ ਚਾਰ ਪ੍ਰਕਾਰ ਦੀ ਬਾਣੀ ਹੈ ਔਰ ਇਹ ਜਿਹੜੇ ਬਾਣੀ ਗਾਇਣ ਕਰਨ ਵਾਲੇ ਨੇ, ਸਿਮਰਨ ਦੇ ਅਭਿਆਸੀ ਨੇ ਸੰਗਤ ਜੀ, ਉਹਨਾਂ ਦੇ ਇਹ ਜਿਹੜੀ ਬਾਣੀ ਹੈ ਵੱਖ ਵੱਖ ਹਿੱਸਿਆਂ ਦੇ ਵਿੱਚੋਂ ਚੱਲਦੀ ਹੈ ਔਰ ਅਖੀਰ ਵਿੱਚ ਆ ਕੇ ਇਹ ਬਾਣੀ ਹਿਰਦੇ ਵਿੱਚੋਂ ਪ੍ਰਗਟ ਹੁੰਦੀ ਹੈ, ਹਿਰਦੇ ਵਿੱਚੋਂ ਚੱਲਦੀ ਹੈ। ਅਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਬਾਣੀ ਸੁਣਨ ਦੇ ਨਾਲ ਵੀ ਬਹੁਤ ਵੱਡਾ ਮਹਾਤਮ ਪ੍ਰਾਪਤ ਹੁੰਦਾ ਹੈ। ਜਮਦੂਤ ਜਿਹੜੇ ਨੇ ਉਹ ਬਾਣੀ ਸਰਵਣ ਕਰਕੇ, ਨਾਮ ਸੁਣ ਕੇ ਅਤੇ ਸੰਗਤ ਜੀ ਇਸ ਜੀਵ ਨੂੰ ਛੱਡ ਜਾਂਦੇ ਹਨ। ਜਿਹੜੇ ਵਿਕਾਰ ਨੇ ਨਾ, ਵਿਕਾਰ ਵੀ ਗੁਰੂ ਕੀ ਬਾਣੀ ਸਰਵਣ ਕਰਨ ਦੇ ਨਾਲ ਬੰਦੇ ਨੂੰ ਛੱਡ ਜਾਂਦੇ ਹਨ। ਔਰ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਵੀ ਜ਼ਿਕਰ ਕੀਤਾ, ਭਾਵੇਂ ਬਾਣੀ ਪੜ੍ਹਨੀ, ਗਾਇਨ ਕਰਨੀ ਅਤੇ ਸਰਵਣ ਕਰਨੀ ਹੈ ਤਾਂ ਬਹੁਤ ਕਠਿਨ ਕੰਮ ਹੈ, ਔਖਾ ਕੰਮ ਹੈ, ਕਿਉਂਕਿ ਹਜ਼ੂਰ ਕਹਿੰਦੇ ਨੇ ਆਖਣ ਔਖਾ ਸੁਣਨ ਔਖਾ, ਆਖਣਾ ਵੀ ਔਖਾ ਅਤੇ ਸੁਣਨਾ ਵੀ ਔਖਾ ਹੈ। ਕਈ ਵਾਰ ਬੰਦਾ ਬਾਣੀ ਪੜ੍ਹਦਾ ਪੜ੍ਹਦਾ ਉਹਨੂੰ ਨੀਂਦ ਆਉਣ ਲੱਗ ਪੈਂਦੀ ਹੈ, ਨੀਂਦ ਦੇ ਝੋਲੇ ਆਉਂਦੇ ਨੇ, ਔਰ ਸੰਗਤ ਜੀ ਕਈ ਵਾਰ ਬੰਦਾ ਸੁਣਦਾ ਸੁਣਦਾ ਵੀ ਸੌਂ ਜਾਂਦਾ। ਆਮ ਕਰਕੇ ਆਪਾਂ ਵੇਖਦੇ ਹਾਂ ਕਈ ਵਾਰ ਜਿਸ ਬੰਦੇ ਨੂੰ ਨੀਂਦ ਨਾ ਨਾ ਆਉਂਦੀ ਹੋਵੇ, ਜਿੱਥੇ ਗੁਰੂ ਕੀ ਬਾਣੀ ਦਾ ਕੀਰਤਨ ਹੋ ਰਿਹਾ ਹੋਵੇ, ਗੁਰੂ ਕੀ ਬਾਣੀ ਪੜ੍ਹੀ ਦੀ ਹੋਵੇ, ਉਹ ਬੰਦਾ ਕਿਤੇ ਉੱਥੇ ਆ ਕੇ ਬੈਠ ਜਾਵੇ ਅਤੇ ਸੰਗਤ ਜੀ ਉਹਨੂੰ ਝੱਟ ਹੀ ਨੀਂਦ ਆ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਸ ਬਾਣੀ ਦਾ ਆਖਣਾ ਵੀ ਔਖਾ ਹੈ, ਕਿਉਂਕਿ ਇਹ ਸੱਚੀ ਬਾਣੀ ਹੈ, ਇਹ ਤੁਰਕੀ ਬਾਣੀ ਹੈ। ਸੰਗਤ ਜੀ, ਹੁਣ ਕਈ ਵਾਰ ਗੁਰਬਾਣੀ ਦੇ ਸ਼ਬਦ ਦੇ ਕਈ ਵਾਰ ਅਰਥ ਜਿਹੜੇ ਨੇ ਉਹ ਇੱਧਰ ਉੱਧਰ ਕਰਕੇ ਵਿਦਵਾਨ ਕਰਦੇ ਨੇ, ਕਿਉਂਕਿ ਜਿਹੜੀ ਸੱਚੀ ਗੱਲ ਹਜ਼ੂਰ ਨੇ ਕਹੀ ਹੈ ਨਾ, ਉਹ ਕਈ ਵਾਰ ਔਖਣੀ ਆਖਣੀ ਔਖੀ ਹੋ ਜਾਂਦੀ ਹੈ। ਅਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਸੁਣਨਾ ਵੀ ਔਖਾ ਹੈ, ਪਰ ਜਿਹੜੇ ਆਖਦੇ ਅਤੇ ਸੁਣਦੇ ਨੇ ਆਖਰ ਇੱਕ ਦਿਨ ਸੰਗਤ ਜੀ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦੇ ਹਨ, ਉਹ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦੇ ਹਨ। ਕਈ ਐਸੇ ਗੁਰਸਿੱਖ ਸੰਗਤ ਜੀ ਜਿਹੜੇ ਅਨੇਕਾਂ ਹੀ ਜਪਜੀ ਸਾਹਿਬ ਜੀ ਦੇ ਪਾਠ ਕਰਦੇ ਹਨ, ਔਰ ਕਈ ਐਸੇ ਗੁਰਸਿੱਖ ਨੇ ਜਿਹਨਾਂ ਨੇ ਅਨੇਕਾਂ ਹੀ ਗੁਰੂ ਕੀ ਬਾਣੀ ਦੇ ਸਹਿਜ ਪਾਠ ਸਰਵਣ ਕੀਤੇ ਹੋਣਗੇ ਆਪਣੇ ਕੰਨਾਂ ਦੇ ਨਾਲ। ਔਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਸ ਬਾਣੀ ਦਾ ਪੁੰਨ, ਇਸ ਬਾਣੀ ਦਾ ਮਹਾਤਮ ਜਿਹੜਾ ਨਾ ਭਾਈ, ਉਹ ਕਰੋੜਾਂ ਫਲਾਂ ਦੇ ਬਰਾਬਰ ਹੈ। ਸੰਗਤ ਜੀ, ਇੱਕ ਵਾਰੀ ਇੱਕ ਆਦਮੀ ਨੇ ਬਾਬਾ ਜਵਾਲਾ ਸਿੰਘ ਜੀ ਨੂੰ ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਮੈਂ 8 ਮਿੰਟਾਂ ਦੇ ਵਿੱਚ ਨਾ ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਜਪਜੀ ਸਾਹਿਬ ਜੀ ਦਾ, ਤੁਸੀਂ ਦੱਸੋ ਤੁਸੀਂ ਕਿੰਨੇ ਪਾਠ ਕਰਦੇ ਹੋ 8 ਮਿੰਟਾਂ ਵਿੱਚ? ਬਾਬਾ ਜਵਾਲਾ ਸਿੰਘ ਜੀ ਕਹਿਣ ਲੱਗੇ ਭਾਈ ਗੁਰਮੁਖਾ ਤੂੰ ਕੀ ਲੈਣਾ ਪੁੱਛ ਕੇ, ਖਿਹੜੇ ਪੈ ਗਿਆ, ਕਹਿਣ ਲੱਗਾ ਨਹੀਂ ਦੱਸੋ। ਅਤੇ ਉਹ ਮਹਾਤਮਾ ਕਹਿਣ ਲੱਗੇ ਵੀ ਤੂੰ ਇੱਕ ਪਾਠ 8 ਮਿੰਟਾਂ ਦੇ ਵਿੱਚ ਕੀਤਾ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੈਂ 3.5 ਕਰੋੜ ਪਾਠ ਕੀਤਾ 8 ਮਿੰਟਾਂ ਦੇ ਵਿੱਚ। ਸੰਗਤ ਜੀ, ਜਦੋਂ ਐਸੀ ਅਵਸਥਾ ਬਣ ਜਾਂਦੀ ਹੈ ਨਾ, ਸਾਡੇ ਸਰੀਰ 'ਤੇ 3.5 ਕਰੋੜ ਰੋਮ ਹਨ, ਉਸ ਹਰੇਕ ਰੋਮ ਦੇ ਵਿੱਚੋਂ ਫਿਰ ਜਪਜੀ ਸਾਹਿਬ ਜੀ ਦਾ ਪਾਠ ਚੱਲਦਾ।
ਜਿਹਨੂੰ ਸਤਿਗੁਰਾਂ ਨੇ ਕਿਹਾ ਗੁਰਮੁਖ ਰੋਮ ਰੋਮ ਹਰ ਧਿਆਵੈ। ਰੋਮ ਰੋਮ ਦੇ ਵਿੱਚੋਂ ਫਿਰ ਆਵਾਜ਼ ਆਉਂਦੀ ਹੈ ਸੰਗਤ ਜੀ, ਉਹਨਾਂ ਦੀ ਐਸੀ ਅਵਸਥਾ ਬਣ ਜਾਂਦੀ ਹੈ। ਪਰ ਹੁਣ ਤਰਕ ਕਰਨ ਵਾਲਾ ਕਹੇਗਾ ਵੀ ਇਹ ਕਿਸ ਤਰ੍ਹਾਂ ਹੋ ਸਕਦਾ, ਆਪਣੇ ਵਾਸਤੇ ਤਾਂ ਬੜੀ ਮੁਸ਼ਕਲ ਹੈ ਨਾ ਜੀ। ਆਪਾਂ ਤਾਂ ਕੋਈ 20 ਮਿੰਟਾਂ 'ਚ ਜਪਜੀ ਸਾਹਿਬ ਪੜ੍ਹਦਾ, ਕੋਈ ਅੱਧੇ ਘੰਟੇ 'ਚ ਪੜ੍ਹਦਾ। ਹਾਂ, ਕਈ ਐਸੇ ਗੁਰਸਿੱਖ ਵੀ ਨੇ ਜਿਹੜੇ ਤਿੰਨਾਂ ਤਿੰਨਾਂ ਮਿੰਟਾਂ ਦੇ ਵਿੱਚ ਵੀ ਜਪਜੀ ਸਾਹਿਬ ਜੀ ਦਾ ਪਾਠ ਕਰ ਲੈਂਦੇ ਨੇ ਸੰਗਤ ਜੀ। ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਸਰਵਣ ਕਰਨ ਦਾ, ਗੁਰਬਾਣੀ ਗਾਇਣ ਕਰਨ ਦਾ ਪਾਵਨ ਉਪਦੇਸ਼ ਅੱਜ ਦੇ ਇਸ ਪਾਵਨ ਵਿਸ਼ੇ ਦੁਆਰਾ ਬਖਸ਼ਿਸ਼ ਕੀਤਾ। ਸੁਣ ਵਡਭਾਗੀਆ ਹਰ ਅੰਮ੍ਰਿਤ ਬਾਣੀ ਰਾਮ, ਜਿਸ ਕਹੋ ਕਰਮ ਲਿਖੀ ਤਿਸ ਰਿਧਾ ਸਮਾਣੀ ਰਾਮ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਸੰਗਤ ਜੀ, ਇਹ ਅਕਥ ਦੀ ਕਹਾਣੀ ਹੈ। ਹਾਰੀ ਸਾਰੀ ਦੇ ਵੱਸ ਦਾ ਰੋਗ ਨਹੀਂ, ਹਾਰੀ ਸਾਰੀ ਇਹਨੂੰ ਸਮਝ ਨਹੀਂ ਸਕਦਾ, ਕਿਉਂਕਿ ਅਕਥ ਦੀ ਕਹਾਣੀ ਨੂੰ ਤਾਂ ਉਹੀ ਜਾਣੇਗਾ ਜਿਹੜਾ ਅਕਥ ਦੇ ਨਾਲ ਇੱਕ ਮਿਕ ਹੋ ਗਿਆ। ਗਿਆਨੀ ਸੰਤ ਸਿੰਘ ਜੀ ਮਸਕੀਨ, ਉਹਨਾਂ ਨੇ ਇੱਕ ਵਾਰੀ ਕਥਾ ਕਰਦਿਆਂ ਉਦਾਹਰਨ ਦਿੱਤੀ ਸੀ। ਉਹ ਕਹਿੰਦੇ ਲੂਣ ਦੀਆਂ ਡਲੀਆਂ ਸਮੁੰਦਰ ਦੇ ਕਿਨਾਰੇ ਚਲੇ ਗਈਆਂ, ਅਤੇ ਇੱਕ ਡਲੀ ਨੇ ਕਿਹਾ ਵੀ ਮੈਂ ਸਮੁੰਦਰ ਦੀ ਮਾਪ ਕਰਕੇ ਆਉਣੀ ਆ ਵੀ ਕਿੰਨਾ ਕੁ ਡੂੰਘਾ ਹੈ, ਕਿੰਨਾ ਕੁ ਚੌੜਾ ਹੈ, ਤੁਸੀਂ ਇੱਥੇ ਖਲੋ ਜਾਓ। ਉਹ ਕਹਿੰਦੇ ਇੱਕ ਲੂਣ ਦੀ ਡਲੀ ਗਈ, ਉਹ ਸਮੁੰਦਰ ਦੇ ਵਿੱਚ ਇੱਕ ਮਿਕ ਹੋ ਗਈ, ਉਹ ਵਾਪਸ ਨਹੀਂ ਆਈ। ਕਹਿੰਦੇ ਫਿਰ ਦੂਜੀ ਗਈ, ਉਹ ਵੀ ਵਿੱਚੇ ਜਾ ਕੇ ਅਭੇਦ ਹੋ ਗਈ। ਸੰਗਤ ਜੀ, ਆਖਿਰ ਉਹ ਲੂਣ ਦੀਆਂ ਡਲੀਆਂ ਜਿਹੜੀਆਂ ਸੀ ਉਹ ਸਾਰੀਆਂ ਸਮੁੰਦਰ ਦੇ ਨਾਲ ਇੱਕ ਮਿਕ ਹੋ ਗਈ। ਅਤੇ ਸਤਿਗੁਰੂ ਜੀ ਕਹਿੰਦੇ ਨੇ ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਜਿਨ੍ਹਾਂ 'ਤੇ ਆਪ ਪ੍ਰਭੂ ਕਿਰਪਾ ਬਖਸ਼ਿਸ਼ ਰਹਿਮਤ ਕਰਦਾ, ਜਿਨ੍ਹਾਂ ਨੂੰ ਆਪਣੇ ਨਾਲ ਮਿਲਾ ਲੈਂਦਾ, ਅਕਥ ਦੀਆਂ ਕਹਾਣੀਆਂ, ਅਕਥ ਦੀਆਂ ਬਾਤਾਂ ਸੰਗਤ ਜੀ ਉਹ ਪਰਮੇਸ਼ਰ ਦੇ ਪਿਆਰੇ ਜਾਣਦੇ ਹਨ। ਉਹਨਾਂ ਦੀ ਅਵਸਥਾ ਕੈਸੀ ਹੈ? ਹਜ਼ੂਰ ਕਹਿੰਦੇ ਨੇ ਅਮਰ ਥੀਆ ਫਿਰ ਨਾ ਮੂਆ। ਉਹ ਅਮਰ ਹੋ ਗਏ ਹਨ, ਫਿਰ ਉਹ ਆਵਾਗਾਉਣ ਦੇ ਚੱਕਰ ਵਿੱਚ ਨਹੀਂ ਪੈਂਦੇ, ਭਾਵ ਉਹ ਮਰਦੇ ਨਹੀਂ, ਜੰਮਦੇ ਵੀ ਨਹੀਂ, ਮਰਦੇ ਵੀ ਨਹੀਂ। ਜਿਨ੍ਹਾਂ ਨੇ ਅਕਥ ਨੂੰ ਜਾਣ ਲਿਆ ਅਤੇ ਅਕਥ ਦੇ ਨਾਲ ਇੱਕ ਮਿਕ ਹੋ ਗਏ ਸੰਗਤ ਜੀ, ਉਹ ਆਉਣ ਜਾਣ ਤੋਂ ਰਹਿਤ ਹੋ ਜਾਂਦੇ ਹਨ। ਸਤਿਗੁਰੂ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਬੇਅੰਤ ਹੀ ਬਖਸ਼ਿਸ਼ਾਂ ਕੀਤੀਆਂ ਹਨ। ਹਜ਼ੂਰ ਕਹਿੰਦੇ ਨੇ ਕੰਨਾਂ ਦੇ ਨਾਲ ਬਾਣੀ ਸਰਵਣ ਕਰਨੀ ਹੈ। ਵੇਖੋ, ਜਦੋਂ ਇਕੱਲਾ ਵੀ ਗੁਰੂ ਕਾ ਸਿੱਖ ਗੁਰੂ ਕੀ ਬਾਣੀ ਪੜ੍ਹਦਾ ਹੈ ਨਾ ਜੀ, ਉਸ ਵੇਲੇ ਵੀ ਗੁਰੂ ਕੇ ਸਿੱਖ ਨੂੰ ਕੰਨਾਂ ਦੇ ਨਾਲ ਉਹ ਪੜ੍ਹੀ ਹੋਈ ਬਾਣੀ ਜਿਹੜੀ ਆ ਉਹ ਸਰਵਣ ਕਰਨੀ ਚਾਹੀਦੀ ਹੈ। ਮਨ ਤਾਂ ਹੀ ਟਿਕੇਗਾ, ਮਨ ਦਾ ਟਿਕਾਓ ਤਾਂ ਹੀ ਬਣੇਗਾ। ਹੁਣ ਜੇ ਆਪਾਂ ਸੁਣਦੇ ਨਹੀਂ ਨਾ ਜੀ, ਤਾਂ ਮਨ ਕਈ ਵਾਰ ਦੌੜ ਜਾਂਦਾ ਹੈ, ਮਨ ਕਿਸੇ ਪਾਸੇ ਭੱਜਾ ਫਿਰਦਾ ਰਹਿੰਦਾ ਹੈ। ਪਰ ਆਪਾਂ ਬਾਣੀ ਪੜ੍ਹੀ ਜਾਂਦੇ, ਫਿਰ ਜਦੋਂ ਇਹ ਚੇਤੇ ਵਿੱਚ ਆਉਂਦਾ ਹੈ ਨਾ ਜੀ, ਅਤੇ ਫਿਰ ਸਾਨੂੰ ਪਛੋਤਾਵਾ ਜਿਹਾ ਹੁੰਦਾ ਵਾ ਵੀ ਪਤਾ ਨਹੀਂ ਲੱਗਾ ਵੀ ਇਹ ਕਿਹੜੇ ਵੇਲੇ ਪਾਸੇ ਨਿਕਲ ਗਿਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਰਸਨਾ ਨਾਲ ਗਾਈਏ ਅਤੇ ਕੰਨਾਂ ਨਾਲ ਸਰਵਣ ਕਰੀਏ। ਸੰਗਤ ਜੀ, ਫਿਰ ਇਹਦਾ ਬਹੁਤ ਵੱਡਾ ਮਹਾਤਮ ਹੈ, ਮਨ ਦਾ ਟਿਕਾਓ ਪ੍ਰਾਪਤ ਹੁੰਦਾ ਹੈ। ਤਾਂ ਸਤਿਗੁਰੂ ਕਿਰਪਾ ਕਰਨ, ਇਹ ਪਵਿੱਤਰ ਬਾਣੀ, ਤੁਰਕੀ ਬਾਣੀ, ਸੱਚੀ ਬਾਣੀ ਸੰਗਤ ਜੀ ਜੋ ਸੱਚ ਦੇ ਸਮੇਂ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ, ਸੱਚ ਦੇ ਸਮੇਂ ਹਜ਼ੂਰ ਨੇ ਆਖੀ, ਇਸ ਬਾਣੀ ਦੇ ਨਾਲ ਜੁੜ ਕਰਕੇ ਆਪਣਾ ਜੀਵਨ ਸਫਲ ਕਰੀਏ। ਜੋ ਅੱਜ ਇਹ ਪਹਿਲਾ ਸਮਾਗਮ ਬੀਬੀ ਕੌਲਾਂ ਜੀ ਮਿਸ਼ਨ ਹਸਪਤਾਲ ਦੇ ਅੰਦਰ ਡਾਕਟਰ ਅਮਰੀਕ ਸਿੰਘ ਜੀ ਤਥਾ ਸਮੁੱਚੀ ਹੀ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕਰਕੇ, ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ
ਅੱਜ ਇਹ ਪਹਿਲਾ ਲੜੀਵਾਰ ਜੀਵਨ ਜੁਗਤ ਸਮਾਗਮ ਸੰਗਤ ਜੀ ਬੀਬੀ ਕੌਲਾਂ ਜੀ ਮਿਸ਼ਨ ਹਸਪਤਾਲ 100 ਫੁੱਟੀ ਰੋਡ 'ਤੇ ਸ਼ਬਦ ਕੀਰਤਨ ਨਾਮ ਸਿਮਰਨ ਸਤਿਸੰਗ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸੰਗਤ ਜੀ ਸਤਿਗੁਰਾਂ ਦੀ ਪਾਵਨ ਹਾਜ਼ਰੀ ਅੰਦਰ ਕੀਤਾ ਗਿਆ ਹੈ, ਜਿਸ ਵਿੱਚ ਬੇਅੰਤ ਹੀ ਗੁਰਮੁਖਾਂ ਪਿਆਰਿਆਂ ਨੇ ਹਾਜ਼ਰੀਆਂ ਭਰੀਆਂ ਨੇ। ਬਹੁਤ ਹੀ ਸਤਿਕਾਰਯੋਗ ਗਿਆਨੀ ਕਿਸ਼ਨ ਸਿੰਘ ਜੀ ਮਹਾਨ ਦੇ ਸਿੱਖ ਪੰਥ ਦੇ ਮਹਾਨ ਵਿਦਵਾਨ ਕਥਾਵਾਚਕ, ਔਰ ਇਸੇ ਤਰ੍ਹਾਂ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਜੋ ਬਹੁਤ ਹੀ ਰਸੀਲਾ ਕੀਰਤਨ ਕਰਦੇ ਨੇ, ਸੰਗਤ ਜੀ ਆਪ ਵੀ ਬੜੀ ਉਹਨਾਂ 'ਤੇ ਕਿਰਪਾ ਹੈ। ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸਵਈਆਂ ਦੀ ਸੇਵਾ ਨਿਭਾਉਂਦੇ ਨੇ ਗੁਰਮੁਖ ਪਿਆਰੇ, ਉਹ ਵੀ ਹਾਜ਼ਰ ਨੇ। ਸਰਦਾਰ ਸ਼ਰਨਜੀਤ ਸਿੰਘ ਜੀ ਗੁਰੂ ਰਾਮਦਾਸ ਸੇਵਕ ਸਭਾ ਜੋੜਾ ਘਰ, ਉਹ ਵੀ ਬੇਅੰਤ ਹੀ ਗੁਰਮੁਖ ਪਿਆਰੇ ਹਾਜ਼ਰੀਆਂ ਭਰ ਰਹੇ ਨੇ ਬੱਗਾ ਸਾਹਿਬ। ਇਸੇ ਤਰ੍ਹਾਂ ਸਰਦਾਰ ਦਵਿੰਦਰ ਸਿੰਘ ਜੀ ਜੋ ਸੰਗਤ ਜੀ ਹਰ ਸਾਲ ਦੀ ਤਰ੍ਹਾਂ ਸਟੇਜ ਦੀ ਸੇਵਾ ਬਾਖੂਬੀ ਨਿਭਾਉਂਦੇ ਨੇ, ਸਤਿਗੁਰੂ ਕਿਰਪਾ ਕਰਨ। ਗੁਰੂ ਕੀ ਬਾਣੀ ਦਾ ਇੱਕ ਇੱਕ ਅੱਖਰ ਸਾਡੇ ਹਿਰਦੇ ਵਿੱਚ ਵਸ ਜਾਵੇ ਅਤੇ ਸਾਡਾ ਪਾਰ ਉਤਾਰਾ ਹੋਵੇਗਾ। ਗੁਰਬਾਣੀ ਨੂੰ ਸਮਝਣ ਦੀ ਲੋੜ ਹੈ ਸੰਗਤ ਜੀ, ਕੇਵਲ ਅੱਖਾਂ ਵਿੱਚੋਂ ਕੱਢ ਕੇ ਅੱਗੇ ਜਾਣ ਦੀ ਲੋੜ ਨਹੀਂ, ਕੇਵਲ ਅਸੀਂ ਇਹਨੂੰ ਸੁਣ ਕੇ, ਅਤੇ ਐਸਾ ਵੀ ਨਾ ਹੋਵੇ ਵੀ ਸੁਣਿਆ ਅਤੇ ਇੱਥੇ ਹੀ ਛੱਡ ਕੇ ਘਰਾਂ ਨੂੰ ਤੁਰ ਗਏ। ਨਹੀਂ, ਸਰਵਣ ਕੀਤਾ ਅਤੇ ਇਹਨੂੰ ਹਿਰਦੇ ਵਿੱਚ ਵਸਾਉਣ ਦਾ ਯਤਨ ਕਰੀਏ। ਹਿਰਦੇ ਵਿੱਚ ਵਸ ਗਈ ਅਤੇ ਸੰਗਤ ਜੀ ਫਿਰ ਅਸੀਂ ਵੀ ਬਾਣੀ ਦਾ ਰੂਪ ਬਣ ਜਾਵਾਂਗੇ। ਸਤਿਗੁਰ ਕੀ ਬਾਣੀ ਸੱਤ ਸਰੂਪ ਹੈ, ਗੁਰਬਾਣੀ ਬਣੀ ਹੈ। ਸਤਿਗੁਰਾਂ ਦੀ ਬਾਣੀ ਸੱਚ ਸਰੂਪ ਹੈ ਅਤੇ ਹਜ਼ੂਰ ਕਹਿੰਦੇ ਨੇ ਬਾਣੀ ਦਾ ਰੂਪ ਹੋ ਜਾਈਏ। ਬਾਣੀ ਦਾ ਰੂਪ ਜਦੋਂ ਅੱਠੇ ਪੈਰ ਅਸੀਂ ਬਾਣੀ ਨਾਲ ਜੁੜਾਂਗੇ, ਬਾਣੀ ਗਾਵਾਂਗੇ, ਪੜ੍ਹਾਂਗੇ, ਸਰਵਣ ਕਰਾਂਗੇ, ਅਤੇ ਇੱਕ ਦਿਨ ਸਾਡੀ ਐਸੀ ਅਵਸਥਾ ਬਣ ਜਾਵੇਗੀ ਕਿ ਅਸੀਂ ਗੁਰਬਾਣੀ ਦਾ ਰੂਪ ਬਣ ਜਾਵਾਂਗੇ। ਸਤਿਗੁਰੂ ਮਰਹਮਤ ਕਰਨ ਸੰਗਤ ਜੀ, ਬਾਣੀ ਜ਼ਰੂਰ ਪੜ੍ਹਿਆ ਕਰੀਏ, ਗਾਇਆ ਕਰੀਏ, ਸਰਵਣ ਕਰਿਆ ਕਰੀਏ। ਵੇਖੋ ਕੁਛ ਬਾਣੀ ਜਿਹੜੀ ਹੈ ਨਾ, ਉਹ ਹਜ਼ੂਰ ਨੇ ਪੜ੍ਹਨ ਵਾਸਤੇ ਸਾਡੇ 'ਤੇ ਬਖਸ਼ਿਸ਼ ਕੀਤੀ ਹੈ, ਜਿਵੇਂ ਜਪ ਜਪਜੀ ਸਾਹਿਬ ਜੀ ਦਾ ਪਾਠ ਹੈ, ਇਹ ਸਾਡੇ ਨਿਤਨੇਮ ਦੀ ਬਾਣੀ ਹੈ। ਸੰਗਤ ਜੀ ਕਈ ਵੀਰ ਇਤਰਾਜ ਵੀ ਕਰਦੇ ਨੇ ਵੀ ਜਪਜੀ ਸਾਹਿਬ ਕਿਉਂ ਨਹੀਂ ਗਾਇਆ ਜਾਂਦਾ। ਇੱਕ ਤਾਂ ਸੰਗਤ ਜੀ ਇਹ ਜਪ ਜਪਣੇ ਯੋਗ ਬਾਣੀ ਹੈ, ਇਹਦੇ ਗਾਇਨ ਕਰਨ ਦਾ ਹੁਕਮ ਨਹੀਂ ਕੀਤਾ ਮਹਾਰਾਜ ਸਾਹਿਬ ਜੀ ਨੇ। ਦੂਸਰਾ, ਇਹ ਰਾਗ ਰਹਿਤ ਬਾਣੀ ਹੈ, ਕਿਸੇ ਰਾਗ ਦੇ ਅਧੀਨ ਨਹੀਂ, ਇਹ ਰਾਗਾਂ ਤੋਂ ਰਹਿਤ ਹੈ। ਕੋਈ ਇਹਦੇ ਇਸ ਬਾਣੀ ਦਾ ਸਿਰਲੇਖ ਨਹੀਂ ਵੀ ਇਹ ਫਲਾਣੀ ਬਾਣੀ ਫਲਾਣੇ ਰਾਗ ਦੇ ਅਧੀਨ ਹੈ। ਜਿਵੇਂ ਹਜ਼ੂਰ ਨੇ 31 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ ਅਤੇ ਸੰਗਤ ਜੀ 31 ਰਾਗ ਹੀ ਮਿਸ਼ਰਤ ਹਨ ਗੁਰਬਾਣੀ ਦੇ ਅੰਦਰ, 31 ਹੀ ਰਾਗ ਜਿਹੜੇ ਨੇ ਉਹ ਮਿਸ਼ਰਤ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 62 ਰਾਗ ਨੇ, 62 ਰਾਗ। ਔਰ ਇਹ ਵੱਖਰੀ ਗੱਲ ਹੈ ਵੀ ਅਸੀਂ ਇਹਦੀ ਬਹੁਤੀ ਖੋਜ ਨਹੀਂ ਕਰਦੇ। ਮੈਨੂੰ ਬੜੀ ਖੁਸ਼ੀ ਹੋਈ ਹੈ, ਛੋਟੇ ਛੋਟੇ ਬੱਚੇ ਜਦੋਂ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰ ਰਹੇ ਸੀ, ਸਤਿਗੁਰੂ ਜੀ ਦੀ ਬੜੀ ਕਿਰਪਾ, ਉਹ ਬੱਚੇ ਨੇ ਬੜੀ ਮਿਹਨਤ ਕੀਤੀ ਸੰਗਤ ਜੀ ਤੰਤੀ ਸਾਜ ਦੇ ਨਾਲ ਕੀਰਤਨ ਕਰਨਾ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ, ਸਤਿਗੁਰੂ ਜੀ ਦੀ ਉਹ ਬੱਚੇ 'ਤੇ ਮਰਾਮਤ ਹੈ। ਸੰਗਤ ਜੀ ਅਸੀਂ ਬਾਣੀ ਕੰਠ ਵੀ ਕਰਨੀ ਹੈ, ਮੈਂ ਵੀ ਬੇਨਤੀ ਕਰਾਂ, ਐਸਾ ਹੀ ਨਹੀਂ ਵੀ ਅਸੀਂ ਮੋਬਾਈਲ ਖੋਲ ਕੇ ਜਾਂ ਗੁਟਕੇ ਤੋਂ ਬਾਣੀ ਪੜ੍ਹੀਏ, ਬਾਣੀ ਕੰਠ ਵੀ ਕਰਨੀ ਹੈ, ਕਿਉਂਕਿ ਵਿਦਵਾਨਾਂ ਦੀ ਬਜ਼ੁਰਗਾਂ ਦੀ ਵਿਚਾਰ ਹੈ ਬਾਣੀ ਕੰਠ ਅਤੇ ਪੈਸਾ ਗੰਠ। ਜਿਹੜਾ ਪੈਸਾ ਤੁਹਾਡੀ ਜੇਬ ਵਿੱਚ ਆ, ਤੁਸੀਂ ਜਿੱਥੇ ਜੀ ਕਰੇ ਉਹਨੂੰ ਵਰਤ ਸਕਦੇ ਹੋ, ਅਤੇ ਸੰਗਤ ਜੀ ਜਿਹੜੀ ਬਾਣੀ ਕੰਠ ਹੈ, ਤੁਸੀਂ ਜਿੱਥੇ ਜੀ ਕਰੇ ਉਹਨੂੰ ਪੜ੍ਹ ਸਕਦੇ ਹੋ, ਫਿਰ ਤੁਹਾਨੂੰ ਗੁਟਕਾ ਜਾਂ ਮੋਬਾਈਲ ਖੋਲ੍ਹਣ ਦੀ ਲੋੜ ਨਹੀਂ ਪਵੇਗੀ। ਤੋ ਸਤਿਗੁਰੂ ਕਿਰਪਾ ਕਰਨ, ਬਾਣੀ ਕੰਠ ਕਰੀਏ ਜਿੰਨੀ ਵੱਧ ਤੋਂ ਵੱਧ ਹੋਵੇ, ਕਿਉਂਕਿ ਬਾਣੀ ਜਿੰਨੀ ਵੱਧ ਤੋਂ ਵੱਧ ਪੜ੍ਹਾਂਗੇ ਸਾਡੇ ਭਲੇ ਵਾਸਤੇ ਹੈ।
ਸੰਗਤ ਜੀ ਸਤਿਗੁਰੂ ਮਿਹਰਮਤ ਕਰਨ ਸਰ ਕੰਨਾਂ ਨਾਲ ਸਰਵਣ ਵੀ ਕਰੀਏ ਕਿਉਂਕਿ ਹਜ਼ੂਰ ਨੇ ਇਹ ਕੰਨ ਜਿਹੜੇ ਸਾਨੂੰ ਬਖਸ਼ਿਸ਼ ਕੀਤੇ ਨੇ ਨਾ ਇਸੇ ਕਰਕੇ ਦਿੱਤੇ ਨੇ ਇਹ ਸਰਵਣੋਂ ਮੇਰੇ ਹੋ ਸੱਚ ਸੁਣਨੈ ਨੋ ਪਠਾਏ ਸੱਚ ਸੁਣਨੈ ਨੋ ਪਠਾਏ ਸਰੀਰ ਲਾਏ ਸੁਣੋ ਸੱਤ ਬਾਣੀ ਸੱਚੇ ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਨੇ ਐ ਕੰਨੋ ਤੁਹਾਨੂੰ ਸਰੀਰ ਨਾਲ ਲਾ ਕੇ ਭੇਜਿਆ ਕਾਹਦੇ ਵਾਸਤੇ ਸੁਣੋ ਸੱਤ ਬਾਣੀ ਤੁਸੀਂ ਸੱਚੀ ਬਾਣੀ ਸਰਵਣ ਕਰੋ ਸੰਗਤ ਜੀ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ ਬਾਣੀ ਤਾਂ ਕੱਚੀ ਸਤਿਗੁਰੂ ਬਾਜੋਂ ਹੋਰ ਕੱਚੀ ਬਾਣੀ ਜਿਹੜੇ ਕੱਚੇ ਪਿੱਲੇ ਕਵਿਤਾਵਾਂ ਰਚ ਕਰਕੇ ਔਰ ਸਾਨੂੰ ਉਹਨਾਂ ਕਵਿਤਾਵਾਂ ਨਾਲ ਜੋੜਦੇ ਨੇ ਹਜ਼ੂਰ ਕਹਿੰਦੇ ਨੇ ਉਹਨਾਂ ਦੇ ਬਾਰੇ ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਿਖਾਣੀ ਸੰਗਤ ਜੀ ਉਹਦਾ ਕੋਈ ਫਾਇਦਾ ਨਹੀਂ ਇਸ ਕਰਕੇ ਹਜ਼ੂਰ ਨੇ ਸਾਨੂੰ ਸੱਚੀ ਬਾਣੀ ਪੱਕੀ ਬਾਣੀ ਬਖਸ਼ਿਸ਼ ਕੀਤੀ ਹੈ ਇੱਕ ਵੱਡਾ ਜਹਾਜ਼ ਸਤਿਗੁਰਾਂ ਨੇ ਤਿਆਰ ਕਰਕੇ ਸੰਗਤ ਜੀ ਸਾਨੂੰ ਅਰਪਣ ਕੀਤਾ ਹੈ ਬਖਸ਼ਿਸ਼ ਕੀਤਾ ਹੈ ਅਸੀਂ ਇਹਦੇ ਤੋਂ ਵੱਧ ਲਾਹਾ ਪ੍ਰਾਪਤ ਕਰੀਏ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਆਪ ਸਮੂਹ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਡਾਕਟਰ ਅਮਰੀਕ ਸਿੰਘ ਜੀ ਤਥਾ ਸਮੁੱਚੇ ਹੀ ਡਾਕਟਰਾਂ ਦੀ ਟੀਮ ਦਾ ਧੰਨਵਾਦ ਹੈ ਕਿਉਂਕਿ ਜਿਨ੍ਹਾਂ ਦੇ ਮਨ ਅੰਦਰ ਪਿਆਰ ਹੈ ਹਰ ਸਾਲ ਦੀ ਤਰ੍ਹਾਂ ਸੰਗਤ ਜੀ ਇਸ ਬੀਬੀ ਕੌਲਾਂ ਜੀ ਮਿਸ਼ਨ ਹਸਪਤਾਲ ਦੇ ਵਿੱਚ ਹਰ ਸਾਲ ਹੀ ਸਮਾਗਮ ਕਰਵਾਉਂਦੇ ਨੇ ਸਤਿਗੁਰੂ ਜੀ ਦੀ ਬਖਸ਼ਿਸ਼ ਹੈ ਨਹੀਂ ਤਾਂ ਆਪਾਂ ਵੇਖਦੇ ਹੀ ਹਾਂ ਅੰਮ੍ਰਿਤਸਰ ਦੇ ਵਿੱਚ ਕਿੰਨੇ ਹਸਪਤਾਲ ਨੇ ਕਦੀ ਕਿਸੇ ਨੇ ਨਾਂ ਤੱਕ ਵੀ ਨਹੀਂ ਲਿਆ ਹੋਣਾ ਸੰਗਤ ਜੀ ਇਹ ਵੀ ਸਤਿਗੁਰੂ ਦੀ ਕਿਰਪਾ ਬਖਸ਼ਿਸ਼ ਰਹਿਮਤ ਹੈ ਔਰ ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸ੍ਰੀ ਅੰਮ੍ਰਿਤਸਰ ਜੀ ਦੇ ਮੁੱਖ ਸੇਵਾਦਾਰ ਸਰਦਾਰ ਰਜਿੰਦਰ ਸਿੰਘ ਜੀ ਔਰ ਇਸੇ ਤਰ੍ਹਾਂ ਸਰਦਾਰ ਗੁਰਬਖਸ਼ ਸਿੰਘ ਜੀ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਜਿਨ੍ਹਾਂ 'ਤੇ ਸਤਿਗੁਰੂ ਜੀ ਦੀ ਕਿਰਪਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਸਾਰੀ ਸਭਾ ਦਾ ਬਹੁਤ ਬਹੁਤ ਧੰਨਵਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਮਾਗਮ ਬੜੀ ਚੜ੍ਹਦੀ ਕਲਾ ਦੇ ਵਿੱਚ ਸੰਗਤ ਜੀ ਕੀਤੇ ਜਾ ਰਹੇ ਨੇ 10 ਸਤੰਬਰ ਨੂੰ ਠੀਕ ਅੰਮ੍ਰਿਤ ਵੇਲੇ ਮਹਾਰਾਜ ਸਾਹਿਬ ਜੀ ਦਾ ਸਰੂਪ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਰਾਮਸਰ ਸਾਹਿਬ ਜੀ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਨਗਰ ਕੀਰਤਨ ਦੇ ਰੂਪ ਵਿੱਚ ਲਿਜਾਇਆ ਜਾਵੇਗਾ ਸਮੂਹ ਸਿੱਖ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਗਿਆਨੀ ਕਿਸ਼ਨ ਸਿੰਘ ਜੀ ਜਿਨ੍ਹਾਂ 'ਤੇ ਮਹਾਰਾਜ ਸਾਹਿਬ ਜੀ ਦੀ ਬਹੁਤ ਕਿਰਪਾ ਬਖਸ਼ਿਸ਼ ਹੈ ਗਿਆਨੀ ਜੀ ਦਾ ਧੰਨਵਾਦ ਹੈ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਸਰਦਾਰ ਮਨਜੀਤ ਸਿੰਘ ਜੀ ਸਾਰਿਆਂ ਦਾ ਸਾਰੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਭਾਈ ਮਨਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਥੇ ਸਮੇਤ ਪਹੁੰਚੇ ਨੇ ਆਪਾਂ ਉਹਨਾਂ ਪਾਸੋਂ ਗੁਰੂ ਕੀ ਬਾਣੀ ਦਾ ਕੀਰਤਨ ਸਰਵਣ ਕਰਨਾ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ ਗੁਰੂ ਕੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਣਾ ਹੋਈਆਂ ਭੁੱਲਾਂ ਦੀ ਖਿਮਾ ਕਰ ਦੇਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ